अस्सलाम वालेकुम शहजाद डोगर जी डोगर मोटर तो आज माशाल्लाह दिन बुध है और बुध वाले दिन तुहानु पता असीं गड्डियां दी ऑक्शन करने आ नीलामी करने आ और साडे वी बड़े प्यारे भाई आए ने इन्हां नूं गड्डी भी देनी है कोई अगर तुहाडे कोल कोई अच्छी जी गड्डी है तो लैके आओ 10-11 लाख की रेंज दे विच गड्डी साफ सुथरी होवे अंदरों सीलां भी पूरी होवे बाहरों सारे भी पेंट होवे कोई टेंशन नहीं अगर कोई गड्डी इस तरह की है प्लीज लैके आओ मेरे मेहमान ने और सऊदी अरब तो आए ने अब यह समान भी नाल है रात के नाल ये मेरे को ठहरे ने और हम अभी घर हाँ तो घरों हम निकलन लगे आ रहे शोरूम से और अभी गड्डी दे के भेजने उन्होंने कहा घर सर गिफ्ट देना है सरप्राइज देना है घर घरद्या नहीं पता आ गए ने ये पहले शोरूम से आए हैं और गड्डी लैके जानी है और दूजी गल अज मैं बैठे सा तो गल हो रही थी तो मैं उस्मान साहब मेरे डॉक्टर ने मेरे भाई ने और मैं कहते भी डोगर साहब थोड़े तो पिछे ना बड़े ही खज्जल हो मैं एक गड्डी नहीं ली बल्कि ये नहीं मेरे को माशाल्लाह काफ़ी इन्वेस्टर ने मेरे को 70-80 बंदे ने इन्वेस्टर ने मेरे जोड़े सारे ही जिन्होंने गड्डिया नहीं लिया मेरे पिछले उन्हें कहा डोगर आए यार गड्डिया लैनिया ना और गाहक ने भी हैं जी जिन्होंने मेरे तो तबाह रहे आते हैं जी मैं सी तो बगैर गड्डी नहीं लैनी और इन्हें मैंने एक गल सुनाई है और वह गल बड़ी कीमती है तुहाडे वास्ते मैं कहते हैं कि डोगर साहब मैं क्या यार ये एक वीडियो बननी चाहिए है बिल्कुल मैं तो डोगर साहब मैं थोड़े तो पिछे ना दो गलतियां कीतियां ने मैं की कीतियां ने कहना मैं गड्डिया ना OLX से वेचता रहा पाक व्हील से एक कराची का बंदा सी तो मैं उन्हें बयाना भेजा तो जरा तुम आप दसो जरा जी मैं मेरा OLX से रबता होया उन्होंने को गड्डी खड़ी सी 2004-05 मॉडल की होंडा सिटी तो उनकी कीमत बड़ी मुनासिब लग रही थी मैनू तो बाडी वाइज गड्डी भी साफ सी तो मैं उस बंदे नाल रबता किया वो बंदा कहना जी मैं तो डॉक्टर हाँ तो बैड़िया कराची तो गल कर रहा तो अगर तुहानू गड्डी पसंद है तुम मेरे को कराची आ जाओ तो थोड़े ना मामला कर लेने मैं क्या जी मैं होर तो आना है तो बड़ा मेहरबानी मेरे ना क्लीयर गल करना मैं ना सफर तय करके आना खर्चा करके आना रेट पहले तय कर लो उन्हें कहा मुनासिब हो जाएगा रेट तय हो गया उन्हें कहा जी मेरी अगर बंदे गलबात चलती पी है तो मैं थोड़ा गड्डी कर देना तुम मैं टोकन भेज दो 10,000 रुपया तो उनकी गुफ्तगु उनके लहजे तो इंज ही लगे कि जिम्मे यार बंदा शरीफ आदमी पढ़िया लिखा आदमी है तो 5-10 हज़ार की कि गल हों तो मैं उन्होंने कहा चलो मैं तुम पैसे जैश कैश करवा देना उन्हें नंबर भेजे मैं जैश कैश करता है तो 2 घंटे गुजरे तो उनका नंबर बंद हो गया असं रात दी टिकटा करवाने पे जी जाके असं गड्डी लैके आनी है गल करन दा मकसद है वे कि पढ़े लिखे लोग जिहड़े तुहानू लगते ने शकलों के मामले इन्हां दे बड़े ठीक होणगे गल ठीक करनगे दुरुस्त करनगे हालांकि होंदे कुछ ने हो अगे कुछ तुहानू नजर आता पिछे कुछ मामलात होंदे ने वो मेरे नाल इस तरह का मामला बनया तो शाम पै गई यार गल 1:30-2 बजे की फिर शाम को मैं कहा चलो कोई गल नहीं यार 10,000 की कि गल है अल्लाह पाक होर दे देंगे कोई गल नहीं एक नसीहत हो गई फिर मगरब दे टाइम तकरीबन 6 बजे मैं फिर OLX से टच कर रहा ऐसे तरह बंदे नूं ना पता चलता ना दुनियादारी का बंदियां दा की मामला है तो मैं फिर दोबारा एक बंदे नाल राबता कीता तो वह मुल्तान तो अगे कोटद्दू वाली साइड से मगरब का टाइम से उनकी जी गुफ्तगु थी वह कहना जी अस्सलामुअलैकुम रहमतुल्लाहि व बरकातुहु कहने भाई जान गड्डी तुहानू मिलेगी गड्डी की टेंशन कोई नहीं मगरब का टाइम मैं नमाज अदा कर रहा फिर थोड़ा जा टाइम देवो फिर असं गपशप लाने गड्डी के मुताले मैं क्या बंदा है ईमानदार है चलो डॉक्टर से वो उन्हें को वे टोके से कोई गल नहीं ये बंदा मैं ना आपको लग रहा ठीक आदमी लग रहा मैं उन्हें फोन से गल की जी उन्हें भी उ गपशप हुई जो डॉक्टर साहब के नाल हुई है तो वह बंदे ने कहा जी तुहानू गड्डी मिल जाएगी टोकन भेज दो 5,000 मैं क्या जी एक बंदे ने लखां की गड्डी खरीदी होंगी ऐड लाई है तो लाजमी गल तो नहीं है बंदा फराडी ही निकलेगा भी चलो पहला तो हो गया चलो ये तो नहीं ना होएगा कुछ उनकी गुफ्तगु लैंग्वेज कुछ नमाज तो उन्हें जिक्र किया है देखो दीन नू लिया के सारे मामलात करने हैं कोई अच्छी गल नहीं है मैं उन्होंने 10,000 रुपये उन्होंने भी जैश कैश करता उनका भी 2-3 घंटे रबता बनया भरा तो 12 बजे तो बाद नंबर बंद है तो सवेरे मैं उस बंदे ना मैं क्या यार तू मेरे ना ज्यादती की है तू उंज पैसे लैने मेरे को रख ला 10,000 की कोई गल नहीं मैं कोई फर्क नहीं पिया मैं कहा यार जी सीधी गल है ना वो करनी चाहिए अगर मैं तेरे को उसे आ जाता तो कितनी परेशानी बननी थी यह जड़िया पाक व्हील से OLX से गड्डिया जो तुम ऐडा देख रहे हो यह 95% मैं कहना फेक है फराड़ी है लोगों की निशानी बाकी तुम सदा जी एक्सीडेंट गड्डी होंगी है जिसे 2 रबर कागज होंगे ने
ਉਹ ਸ਼ੋਰੂਮ ਤੇ ਵਿਕਣੀ ਨਹੀਂ ਹੁੰਦੀ ਕਿਉਂਕਿ ਸ਼ੋਰੂਮ ਵਾਲਿਆਂ ਨੇ ਉਹਨੂੰ ਪਤਾ ਲੱਗ ਜਾਂਦਾ ਕਿ ਐਕਸੀਡੈਂਟ ਤੇ ਇਹ 2 ਨੰਬਰ ਹੈ ਇਹਦੇ ਕਾਗਜ਼ਾਂ 'ਚ ਮਸਲਾ ਹੈ ਇਹਦੇ ਕਾਗਜ਼ ਘੱਟ ਨੇ ਇਹ ਟੈਂਪਰ ਹੈ ਕੱਟ ਐਂਡ ਵੈਲਡ ਪੁਰਾਣੀ ਗੱਡੀ ਦੇ ਵਿੱਚ ਇੱਕ ਮਾਮਲਾ ਨਹੀਂ ਹੁੰਦਾ ਨਿਰਾਇ ਨਹੀਂ ਹੁੰਦਾ ਜੈਨੂਇਨ ਹੋਰ ਬੜੇ ਮਾਮਲਾਤ ਨੇ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਬਿਹਤਰ ਹੈ ਕਿਸੇ ਅਦਾਰੇ ਤੋਂ ਗੱਡੀ ਲਿਆ ਕਰੋ ਅੱਛੇ ਅਦਾਰੇ ਤੋਂ ਲਵੋ ਜਿਹਦਾ ਇੱਕ ਨਾਮ ਹੋਵੇ ਜੀ ਬਿਲਕੁਲ ਔਰ ਕੋਸ਼ਿਸ਼ ਕਰਿਆ ਕਰੋ ਪੁਰਾਣੀ ਗੱਡੀ ਲੈਣ ਲੱਗਿਆ ਆਪਣੀ ਪੂਰੀ ਤਸੱਲੀ ਕਰਿਆ ਕਰੋ ਇਹ ਲੋਕ ਝੂਠ ਬੋਲਦੇ ਨੇ ਔਰ ਆ ਜਿਹੜਾ ਓਵਰਲੈਕਸ ਪਾਰਕ ਨੂੰ ਤੇ ਤੁਸੀਂ ਬਿਆਨੇ ਭੇਜਦੇ ਨਾ ਗੱਡੀ ਲਵੋ ਇੱਥੋਂ ਮੈਂ ਨਹੀਂ ਕਹਿੰਦਾ ਨਾ ਲਵੋ ਮੈਂ ਕਹਿੰਦਾ ਗੱਡੀ ਖਰੀਦੋ ਲੇਕਿਨ ਜਿਹੜੇ ਟੋਕਨ ਬਿਆਨੇ ਭੇਜਦੇ ਨੇ ਨਾ ਫੋਨਾਂ ਦੇ ਉੱਤੇ ਤੁਸੀਂ ਬੰਦੇ ਨੂੰ ਵੇਖਿਆ ਹੀ ਨਹੀਂ ਤੁਸੀਂ ਉਹਨੂੰ 10,000 ਰੁਪਇਆ ਭੇਜ ਦਿੰਦੇ ਹੋ ਉਹ 10 ਤੁਹਾਡੇ ਕੋਲ ਮੰਗਾਉਂਦਾ ਹੈ 20 ਇਧਰੋਂ ਮੰਗਾਉਂਦਾ ਹੈ 40 ਇਧਰੋਂ ਮੰਗਾਉਂਦਾ ਹੈ 50 ਉਧਰੋਂ ਮੰਗਾਉਂਦਾ ਹੈ ਸ਼ਾਮ ਨੂੰ 1,00,000 ਰੁਪਇਆ ਸਿੱਧਾ ਕਰਦਾ ਸਲਾਮਾਂ ਲੈ ਕੇ ਫੋਨ ਬੰਦ ਕਰਦਾ ਸਵੇਰੇ ਫਿਰ ਨਵੀਂ ਸਿਮ ਪਾ ਲੈਂਦਾ ਗੱਲ ਫਿਰ ਐਡ 2-4 ਲਾ ਲੈਂਦਾ ਉਹਨਾਂ ਤੇ ਲੋਕਾਂ ਨੇ ਤਮਾਸ਼ਾ ਬਣਾਇਆ ਹੈ ਇੱਕ ਦਿਹਾੜੀ 'ਚ 1,00,000 ਰੁਪਇਆ ਵੀ ਕਮਾਵੇ 30,00,000 ਰੁਪਇਆ ਮਹੀਨਾ ਬਣਦਾ ਉਹਨਾਂ ਦਾ ਕੰਮ ਹੀ ਇਹ ਕਿ ਸ਼ਾਮ ਨੂੰ 1,00,000 ਸਿੱਧਾ ਕਰਨਾ ਹੈ ਔਰ ਇਹਨਾਂ ਚੀਜ਼ਾਂ ਤੋਂ ਬਚੋ ਕੋਸ਼ਿਸ਼ ਕਰੋ ਬਿਆਨਾ ਨਾ ਭੇਜੋ ਕਿਸੇ ਨੂੰ ਬਿਲਕੁਲ ਉਹਨੂੰ ਕਹੋ ਵੀ ਮੈਂ ਆ ਰਿਹਾ ਅੱਬਲ ਤੇ ਲਵੋ ਹੀ ਨਾ ਗੱਡੀ ਇਹਨਾਂ ਕੋਲ ਇਹ ਹੈ ਹੀ ਔਨਲਾਈਨ ਤੇ ਘੜੀ ਨਹੀਂ ਕੰਮ ਦੀ ਲੱਭਦੀ ਘੜੀ ਮੰਗਵਾਈ ਹੈ ਨਾ ਕਿ ਆਹ ਘੜੀ ਜਰਮਨ ਮੰਗਵਾਈਏ ਪੈਸੇ ਜਰਮਨ ਦੇ ਭੇਜੀਏ ਤੇ ਜਰਮਨ ਨਹੀਂ ਆਉਂਦੀ 2 ਨੰਬਰ ਆਉਂਦੀ ਹੈ ਤੁਹਾਨੂੰ ਗੱਡੀ ਜਰਮਨ ਕਿੱਥੋਂ ਲੱਭਣੀ ਹੈ ਗੱਡੀ ਕਿੱਥੋਂ ਲੱਭਣੀ ਇਹ ਇਹਨਾਂ ਚੀਜ਼ਾਂ ਤੋਂ ਬਚੋ ਔਰ ਕਿਸੇ ਅਦਾਰੇ ਤੋਂ ਗੱਡੀ ਲਿਆ ਕਰੋ ਔਰ ਗੱਡੀ ਜ਼ਿੰਮੇਦਾਰ ਬੰਦੇ ਕੋਲ ਲਿਆ ਕਰੋ ਜਿਹੜਾ ਕੱਲ੍ਹ ਨੂੰ ਝਾਲੂ ਹੀ ਬਣੇ ਗੱਡੀ ਦਾ ਗੱਡੀਆਂ ਦੇ ਵਿੱਚ ਮੈਂ ਬੜਾ ਕਾਰੀਗਰ ਆਪਣੇ ਆਪ ਨੂੰ ਸਮਝਦਾ ਲੇਕਿਨ ਕਈ ਵਾਰੀ ਅਸੀਂ ਵੀ ਧੋਖਾ ਖਾ ਜਾਂਦੇ ਹਾਂ ਬੜੇ ਬੜੇ ਨੌਸਰਵਾਦ ਆਉਂਦੇ ਨੇ ਸਾਡੇ ਕੋਲ ਵੀ ਤੇ ਔਰ ਸਾਨੂੰ ਵੀ ਧੋਖਾ ਦੇਣ ਦੀ ਕੋਸ਼ਿਸ਼ ਕਰਦੇ ਨੇ ਲੇਕਿਨ ਅਸੀਂ ਤੇ ਆਪਣੇ ਤਜਰਬੇ ਦੇ ਸਿਰ ਤੇ ਫਿਰ ਵੀ ਬਚ ਜਾਂਦੇ ਲੇਕਿਨ ਸਾਡੀ ਅਡਾਰੇ ਦੀ ਜਿਹੜੀ ਟੀਮ ਹੈ ਉਹ ਮੁਕੰਮਲ ਟੀਮ ਹੈ ਪੂਰੀ ਟੀਮ ਹੈ ਮੈਂ ਸਾਈਜ਼ ਮੌਕੇ ਤੇ ਬਿਠਾਇਆ ਮੈਂ CIA ਮੌਕੇ ਤੇ ਬਿਠਾਇਆ ਮੈਂ ਖੁਦ ਬੜਾ ਐਕਸਪੀਰੀਅੰਸ ਰੱਖਣਾ ਗੱਡੀਆਂ ਦੇ ਕਾਗਜ਼ ਵੇਖਣ ਦੇ ਲੇਕਿਨ ਫਿਰ ਵੀ ਮੈਂ ਐਕਸਾਈਜ਼ ਦਾ ਬੰਦਾ ਸ਼ੋਰੂਮ ਤੇ ਬਿਠਾਇਆ ਵਾਹਰ ਇੱਕ ਸ਼ੋਰੂਮ ਹੈ ਡੋਗਰ ਮੋਟਰ ਪਾਕਿਸਤਾਨ ਦੇ ਵਿੱਚ ਕਿ ਜਿੱਥੇ ਐਕਸਾਈਜ਼ ਦਾ ਐਂਟੀ ਕਾਰ ਲਿਫਟਿੰਗ ਦਾ ਬੰਦਾ ਸ਼ੋਰੂਮ ਤੇ ਮੌਜੂਦ ਹੈ ਪੂਰੇ ਪਾਕਿਸਤਾਨ ਦੇ ਕਿਤੇ ਚਲੇ ਜਾਓ ਕਿਤੇ ਤੁਹਾਨੂੰ ਅਦਾਰੇ ਦਾ ਬੰਦਾ ਨਜ਼ਰ ਨਹੀਂ ਆਏਗਾ ਅਸੀਂ ਅੱਲਾ ਦੇ ਹੁਕਮ ਹਾਜ਼ਰ ਸਰਵਿਸ ਬੰਦੇ ਰੱਖੇ ਨੇ ਔਰ ਅਸੀਂ ਪੂਰੀ ਵੈਰੀਫਿਕੇਸ਼ਨ ਕਰਕੇ ਤਸੱਲੀ ਕਰਕੇ ਗੱਡੀ ਵੇਚਣੇ ਸਾਡੀ ਗੱਡੀ ਦਿੱਤੀ ਹੋਈ ਸਾਰੀ ਜ਼ਿੰਦਗੀ 2 ਨੰਬਰ ਨਿਕਲ ਆਵੇ 4 ਨੰਬਰ ਨਿਕਲ ਆਵੇ ਤੁਹਾਡਾ 1 ਰੁਪਈਏ ਦਾ ਨੁਕਸਾਨ ਅੱਲਾ ਦੇ ਹੁਕਮ ਦੇ ਨਾਲ ਡੋਗਰ ਮੋਟਰ ਤੇ ਨਹੀਂ ਹੋਏਗਾ ਅਸੀਂ ਤੇ 2 ਨੰਬਰ ਤੇ ਬੜੀ ਦੂਰ ਦੀ ਗੱਲ ਹੈ ਤੇ ਮਹਿੰਗੀ ਵੀ ਹੋਵੇ ਤਾਂ ਅਸੀਂ ਜ਼ਿੰਮੇਦਾਰ ਅਸੀਂ ਕਹਿੰਦੇ ਗੱਡੀ ਮਹਿੰਗੀ ਵੀ ਹੋਵੇ ਡੋਗਰ ਜ਼ਿੰਮੇਦਾਰ ਤੁਹਾਡਾ 1 ਰੁਪਈਏ ਦਾ ਨੁਕਸਾਨ ਨਹੀਂ ਹੋਣ ਦਿਆਂਗਾ ਮੇਰੇ ਕੋਲ ਗੱਡੀ ਲੈ ਕੇ ਜਾਓ ਅੱਲਾ ਦੇ ਹੁਕਮ ਦੇ ਨਾਲ ਮੈਨੂੰ ਕਹੋ ਆ ਕੇ ਤੁਹਾਨੂੰ ਨਹੀਂ ਪਸੰਦ ਆਉਂਦੀ ਖਰਾਬ ਲੱਗਦੀ ਮਹਿੰਗੀ ਲੱਗਦੀ ਮੈਨੂੰ ਦੱਸੋ ਜੀ ਡੋਗਰ ਸਾਹਿਬ ਸਾਨੂੰ ਸਮਝ ਨਹੀਂ ਆਉਂਦੀ ਇਹਦੇ ਵਿੱਚ ਸਾਡੇ ਕੋਲ ਖੜੀ ਕਰੋ ਗੱਡੀ ਸਾਨੂੰ 5 ਤੋਂ 10 ਦਿਨ ਦਾ ਟਾਈਮ ਦਿਓ ਅਸੀਂ ਉਹਨੂੰ ਵੇਚ ਕੇ ਤੁਹਾਡੇ ਪੈਸੇ ਪੂਰੇ ਕਰਾ ਕੇ ਦਿਆਂਗੇ 1 ਰੁਪਈਏ ਦਾ ਨੁਕਸਾਨ ਹੋਵੇ ਟਾਈਮ ਤੁਸੀਂ ਦੇਣਾ 10 ਦਿਨ ਦਾ ਨੁਕਸਾਨ ਤੁਹਾਡਾ ਹੋਵੇ 10 ਦਿਨਾਂ ਬਾਅਦ ਤੇ ਮੇਰੇ ਕੋਲ ਲੈ ਲਿਆ ਅਰਜੈਂਟ ਕੋਈ ਵੀ ਚੀਜ਼ ਵੇਚੋ ਫੌਰੀ ਵਾਪਸ ਦਿਓ ਮੋਬਾਈਲ ਲੈ ਲਈਏ ਨਾ ਦੁਕਾਨ ਤੋਂ ਤੇ ਉਹ ਅਰਜੈਂਟ ਦੁਬਾਰਾ ਵੇਚਣ ਜਾਈਏ ਨਾ ਅੱਗੇ ਨਾ ਕਿ ਆਪ ਸਾਨੂੰ ਪਸੰਦ ਨਹੀਂ ਆਦਾ ਚੇਂਜ ਕਰ ਦਿਓ ਉਹਨੇ ਆਣਾ ਪੂਰਾ 20,000 ਰੁਪਇਆ ਤੁਹਾਡਾ ਖਾਤਾ ਰਹਿ ਜਾਂਦਾ ਗੱਲ ਕਰਨ ਦਾ ਮਕਸਦ ਹੈ ਗੱਡੀ ਵੀ ਐਸੀ ਚੀਜ਼ ਹੈ ਤੁਸੀਂ ਅਰਜੈਂਟ ਸੁੱਟ ਕੇ ਵੇਚੋਗੇ ਨਾ ਮੇਰੇ ਕੋਲ ਇੰਨਾ ਮਾਲ ਖੜਾ ਹੈ ਮੈਂ ਵੀ ਸੁੱਟ ਕੇ ਵੇਚਾਂ ਤੇ ਮੇਰਾ 50,000 ਰੁਪਇਆ ਤਾਂ ਕਿਤੇ ਗਿਆ ਹੀ ਨਹੀਂ ਜੀ ਬਿਲਕੁਲ ਕਿਸੇ ਵੀ ਕੋਈ ਵੀ ਗੱਡੀ ਵੇਚ ਦਿਆਂ ਜੇ ਮੈਂ ਪ੍ਰੋਫਿਟ ਲੈਣਾ ਤੇ ਫਿਰ ਮੈਨੂੰ ਗਾਹਕ ਦਾ ਇੰਤਜ਼ਾਰ ਕਰਨਾ ਪੈਂਦਾ ਕਸਟਮਰ ਆਏਗਾ ਉਹ ਮੁਨਾਫਾ ਦੇ ਕੇ ਜਾਏਗਾ ਇਨਵੈਸਟਰ ਆਏਗਾ ਉਹ ਘਾਟਾ ਭਾਗ ਜਾਏਗਾ ਤੁਹਾਡਾ ਕੋਸ਼ਿਸ਼ ਕਰਿਆ ਕਰੋ ਸਾਡੀ ਮੰਨਿਆ ਕਰੋ ਇਨਸ਼ਾਅੱਲਾ ਜਿਹਨੇ ਸਾਡੀ ਮੰਨੀ ਅੱਲਾ ਦੇ ਹੁਕਮ ਨਾਲ ਉਹ ਜ਼ਲੀਲ ਨਹੀਂ ਹੋਇਆ ਨਾ ਪਰੇਸ਼ਾਨ ਹੋਇਆ ਡੋਗਰ ਮੋਟਰ ਇੱਕ ਤੁਹਾਡਾ ਆਪਣਾ ਸ਼ੋਰੂਮ ਹੈ ਅਸੀਂ ਅੱਲਾ ਦੇ ਹੁਕਮ ਨਾਲ ਲੋਕਾਂ ਲਈ ਆਸਾਨੀਆਂ ਪੈਦਾ ਕਰਨੇ ਆ ਇਨਸ਼ਾਅੱਲਾ ਆਸਾਨੀਆਂ ਪੈਦਾ ਕਰਦੇ ਰਵਾਂਗੇ ਔਰ ਇਸੇ ਵਜ੍ਹਾ ਤੋਂ ਸਾਡਾ ਇੱਕ ਨਾਮ ਹੈ ਔਰ ਮੁਕਾਮ ਹੈ ਕਿਉਂਕਿ ਅਸੀਂ ਲੋਕਾਂ ਨਾਲ ਧੋਖੇ ਫਰਾਡ ਨਹੀਂ ਕਰਦੇ ਅਸੀਂ ਤੇ ਬਿਆਨਾ ਨਹੀਂ ਛੇਤੀ ਕਿਤੇ ਕਿਸੇ ਦਾ ਮਰਨ ਦਿੰਦੇ ਅਸੀਂ ਤੇ ਕਦੀ ਕਿਸੇ ਦਾ ਬਿਆਨਾ ਨਹੀਂ ਇੱਦਾਂ ਹੀ ਮਰਨ ਦਿੱਤਾ ਛੇਤੀ ਕਿਤੇ ਕੋਈ ਬੰਦਾ ਨਹੀਂ ਕਹਿ ਸਕਦਾ ਮੈਂ ਹਾਲਾਂਕਿ ਕਹਿੰਦਾ ਰਹਿੰਦਾ ਕਿ ਬਿਆਨਾ ਵਾਪਸ ਨਹੀਂ ਜੀ ਹੋਣਾ ਲੇਕਿਨ ਅਜੇ ਤੱਕ ਅੱਜ ਤੱਕ ਉਹ ਦਿਨ ਨਹੀਂ ਚੜਿਆ ਕਿ ਜਦੋਂ ਡੋਗਰ ਨੇ ਕਿਸੇ ਦਾ ਬਿਆਨਾ ਰੱਖਿਆ ਹੋਵੇ ਜਾਂ ਰਖਵਾਇਆ ਹੋਵੇ ਮੈਂ ਵਾਪਸ ਕਰਾਉਣਾ ਬਿਆਨਾ ਲੇਕਿਨ ਮੈਂ ਕਹਿੰਦਾ ਰਹਿੰਦਾ ਲੋਕਾਂ ਨੂੰ ਕਿ ਬਿਆਨਾ ਵਾਪਸ ਕੋਈ ਨਹੀਂ ਜਿਉਣਾ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਬਿਆਨਾ ਵਾਪਸ ਕਰਾਵਾਂ ਔਰ ਮੇਰੀ ਮਨ ਵੀ ਲੈਂਦੇ ਨੇ ਬੰਦੇ ਬਿਆਨਾ ਵਾਪਸ ਦੇ ਵੀ ਦਿੰਦੇ ਨੇ ਹਾਲਾਂਕਿ ਬਿਆਨੇ ਵਾਪਸ ਨਹੀਂ ਹੁੰਦੇ ਗੱਡੀਆਂ ਵਾਪਸ ਨਹੀਂ ਹੁੰਦੀਆਂ ਮੈਂ ਗੱਡੀਆਂ ਵੀ ਵਾਪਸ ਕਰਾ ਦਿੰਦਾ ਮੈਂ ਬਿਆਨੇ ਵੀ ਵਾਪਸ ਕਰਾ ਦਿੰਦਾ ਕਿਉਂਕਿ ਮੇਰਾ ਹਿਆ ਕਰਦੇ ਨੇ ਲੋਕ ਜੀ ਬਿਲਕੁਲ ਔਰ ਉਸ ਬੰਦੇ ਕੋਲ ਚੀਜ਼ ਲਿਆ ਕਰੋ ਜਿਹਦਾ ਲੋਕੀ ਹਿਆ ਕਰਦੇ ਨੇ ਤੁਹਾਡੀ ਮਿਹਰਬਾਨੀ ਹੈ ਤੁਸੀਂ ਮੇਰੇ ਭਾਈ ਹੋ ਜਿੱਦੇ ਵਾਸਤੇ ਰਹੋ ਖੁਸ਼ ਰਹੋ ਤੇ ਬਾਤ